जलंधर का सी ज़हीरुद्दीन MLA जलंधर का उसके लागे खड़ोता सी कहिंदा ये हमारा रिश्तेदार है ज़हीरुद्दीन, इसका जलंधर में सारा ही कुनबा खत्म हो गया। जितने भी पिंडा के नाँ से ना वो मोगा के नाँ से नहर तो जो मोगा होंगे ना भी 36 नंबर मोगा तो 36 JB मैं क्या मैं शांति जरूर खड़ना तो फादर कहने उल्लू का पट्ठा इतने जान दी पई है, इन्हू शांति दी पई है। नमस्कार, सत श्री अकाल, अस्सलाम वालेकुम। अज मैं बैठा अपने ही शहर, लेकिन ये है ने लायलपुर 36 JB यानी कि 36 जंग ब्रांच दे। लायलपुर वाले वैसे तो जंग वाले रोहतक जाके रहे, इन्हों का सबब हांसी का जड़ा बनया वो इस वास्ते बनया क्योंकि इन्हों के फूफा जी हांसी दे SHO अपॉइंटेड सन 47 के टाइम, सरदार संपूर्ण सिंह जी, उन्होंने कारण ये हांसी आके रहे। इन्ह की कहानी तुम देखोगे, इन्होंने लायलपुर 36 JB लैके हांसी तक का सफर सारा बयान किया। पुराने बंदे नूं याद करते हैं, पुराने चीज़ों नूं याद करते हैं, नॉलेज पूरी हैगी है, तो इन्हां दी जिहड़ी नॉलेज है उहदा असीं फायदा भी चकांगे। फिलहाल देखो ये एपीसोड। सब तो पहला अपना नाम दसो जी। मेरा नाम चरणजीत सिंह ढिल्लों। चरणजीत सिंह ढिल्लों, हाँ जी। तुहाडा जन्म कदा कदों दा है? 4/10/41 41 का, हाँ जी। मतलब वंड वेले 6 साल दे हो? हाँ जी, दिवाल इधर आके 6 साल दा होया, मतलब अक्टूबर तो पहले ही आ गए सी, दिवाली इतने मनाई है। तुहाडे पिता जी का की नाम है? सरदार बख्शीश सिंह ढिल्लों। सरदार बख्शीश सिंह ढिल्लों, हाँ जी। तो तुहाडा जन्म कित्थों दा है? अपना लैलपुर 36 JB पिंड का नाम सी। 36 JB, हाँ जी। लैलपुर, लैलपुर, हाँ, लैलपुर हूँ नाम हो गया फैसलाबाद। हाँ जी, हाँ जी, फैसलाबाद। अच्छा, तुहाडे पिता जी की करते सी उत्थे? खेती करते सी। खेती करते सी, हाँ जी। 36 JB है? 36 JB, 36 JB, हाँ, जंग ब्रांच। हाँ जी, जंग ब्रांच, हाँ जी। तो आले दुआले कि गाम सी उत्थे? आले दुआले भी जेडे फौज पेंशन सी गए, भी अंग्रेज जंगल सीगा, अंग्रेज ने सोचा भी किनू जमीन देिए ये जंगल है, उन्होंने कहा जिन्होंने अपनी नौकरी की है ना फौज उन्होंने दो। तो एक पठाना का पिंड भी सीगा टगोरा, अच्छा, सालम पठाना का पिंड सीगा टगोरा, हाँ जी। अच्छा, तो बाकी तकरीबन सिखा के पिंड सीगे। अच्छा, वो सारे सिख ये लायलपुर तो किन्ना? 9 मील सीगा, 9 मील, 9 मील पे। हाँ जी, हाँ जी, जी, मतलब लगभग 14-15 किलोमीटर। हाँ जी, हाँ जी, हाँ जी। अच्छा अच्छा, तो ये केड़े रोड पे जिमे और देख कार लायलपुर दा लाइए तो घंटाघर चौक दे नाम? हाँ जी, घंटाघर चौक बाजार ने होते। हाँ जी, केड़े बाजार तो लंघिए ते बाजार ते 8 सी गए पता नहीं किन्ने 8 आए, कारखाना बाजार, हां, चिन्नेवट बाजार, हाँ जी, ते स्टेशन बाजार, हाँ जी, सारे मैनू सारे। हाँ जी, बस ये भी 9 मील तो ही सुनिया भी उन्हें मेरे ना ज़्यादा। पढ़े भी सी थे? नहीं जी, पढ़े मैं सिर्फ पहले कोई 2-3 महीने स्कूल गया। अच्छा, माड़ी जी अलग बेच सीखी सी। अच्छा, अलग बेच सीखी। हाँ, मेरा बड़ा भरा सारे बड़ा 41 पढ़ता सी, 41 चक च। अच्छा, उस हाई स्कूल सी उत्थे। 36 ਜਿਹੜਾ ਚੱਕ ਤੁਸੀਂ ਦੱਸ ਰਹੇ ਹੋ, ਹਾਂਜੀ, JB, ਤਾਂ ਉਹ ਉਹਦੇ ਸਕੂਲ ਨਹੀਂ ਸੀ? ਉਹਦੇ ਸਕੂਲ ਨਹੀਂ ਸੀਗਾ, 35 ਚੱਕ ਮਿਡਲ ਸਕੂਲ ਸੀਗਾ, 35 ਸਾਰੀ ਪ੍ਰਾਇਮਰੀ ਸਕੂਲ। ਅੱਛਾ, 41 ਚੱਕ ਚ ਹਾਈ ਸਕੂਲ ਸੀਗਾ, 35 ਮਤਲਬ ਮਿਡਲ ਸਕੂਲ ਤੱਕ ਸੀਗਾ। ਹਾਂਜੀ, 41 ਚ ਹਾਈ ਸਕੂਲ ਸੀ। 41 ਮਤਲਬ ਤੁਹਾਡਾ ਵੱਡਾ ਵੀਰ 41 ਜਾਂਦਾ ਸੀ ਸਕੂਲ? ਹਾਂਜੀ, ਉੱਥੇ ਜਾਂਦਾ ਸੀਗਾ। ਅੱਛਾ ਅੱਛਾ, ਅਤੇ ਉਹ ਬਾਬੂ ਜੀ ਖੇਤੀ ਕਰਦੇ ਸੀ? ਬਾਬੂ ਜੀ ਕਿੰਨੇ ਭਰਾ ਸੀ ਉੱਥੇ ਰਹਿੰਦੇ ਸੀ? 3। ਤੇ ਤੁਹਾਨੂੰ ਵੀ ਜ਼ਮੀਨ ਇਸੇ ਵਾਸਤੇ ਮਿਲੀ ਸੀ ਕਿ ਫੌਜ 'ਚ ਕੋਈ? ਪਿਤਾ ਜੀ ਦੇ ਦਾਦਾ ਜੀ ਫੌਜ ਦੇ ਸੀਗੇ, ਸੂਬੇਦਾਰ, ਉਹ ਸਾਰੇ ਮਿਲਟਰੀ ਵਾਲਿਆਂ ਨੂੰ ਮਿਲੀ ਸੀਗੀ। ਅੱਛਾ, ਉਹ ਜਿੰਨਾ ਮਿਲਟਰੀ ਰਿਟਾਇਰ ਸੀਗੇ ਨਾ, ਉਹ ਸਾਰਾ ਮਤਲਬ 36 JB ਜਿਹੜਾ ਹੈ? ਨਹੀਂ, ਲਾਗੇ ਜਿੰਨੇ ਵੀ ਪਿੰਡ ਆ। ਅੱਛਾ, ਜਿੰਨੇ ਵੀ ਪਿੰਡ ਆ, ਮਤਲਬ ਅਤੇ ਮਤਲਬ ਜੇਲ੍ਹ ਲਾਇਲ ਸੀਗਾ, ਉਹਨੇ ਜ਼ਮੀਨਾਂ ਦਿੱਤੀਆਂ,
मतलब अलाटमेंट कमिश्नर कह लो। हाँ हाँ उस टाइम एवं होंगे। हाँ जी वो ना तो उन्हें लैलपुर वसाया जे एम लायल ने। हाँ जी लायल साहब, लायल साहब, लायल साहब। हाँ लायल तो उन्हें ही मतलब लायलपुर उस टाइम का सब तो वेल। हाँ जी फर्निश्ड शहर गिना जाता है। हाँ जी बड़ा सोहना शहर प्लानिंग नाल बनाया गया। प्लानिंग नाल बनाया सी सारे बाजार घंटा कर ला के। हाँ हाँ सारे जिन्हें को भी गल की कहते जी किसी बाजार चले जाओ घूम फिर के उत्थे आ जाते उत्थे आ जाते सी। हाँ जी अच्छा ते तुहाडे फादर साहब और किन्ने भरा सी? तीन तीन भरा सारे इकट्ठे रहिंदे सी। हाँ इकट्ठे रहिंदे सी। अच्छा हाँ जी ते 41 चक्के जिहड़ा तुहाडा भरा पढ़िया सी। हाँ जी किन्नी क्लास पढ़िया उत्थे? उत्थे समझो अपने अठ अठ अठवीं तक अठ सर्टिफिकेट मिल गया सी। अच्छा अठवीं उत्थे दी कीती होई? हाँ जी। अच्छा अच्छा ते उस टाइम जिहड़े अपने गाँव में जिथे भी खेडा केड़िया खेडते सी? खेडा कबड्डी। कबड्डी मुसलमाना दी ते सिखां दी कबड्डी होंदी सी। ਅਤੇ ਆਲੇ ਦੁਆਲੇ ਮੁਸਲਮਾਨਾਂ ਦੇ ਮਕਾਨ ਵੀ ਸੀ? ਨਹੀਂ ਨਹੀਂ ਸਾਡੇ ਪਿੰਡ ਤਾਂ ਸਿਰਫ ਲੁਹਾਰ ਸੀ ਅਤੇ ਬਰਾਸੀ ਸੀਗੇ। ਅੱਛਾ ਅਤੇ ਲਾਗਦਾ ਪਿੰਡ ਡਗੋਰਾ ਸੀ ਉੱਥੇ ਪਠਾਣ ਰਹਿੰਦੇ ਸੀਗੇ ਸਾਰੇ ਉਹਨਾਂ ਨੂੰ ਮਤਲਬ ਮਿਲਟਰੀ ਦੇ ਸੀ ਉਹਨਾਂ ਦੇ ਫੋਰ ਫਾਦਰਸ। ਮਤਲਬ ਉਹ ਤੁਹਾਡੇ ਪਿੰਡ ਸਿਰਫ ਜਿਹੜੇ ਮੁਸਲਮਾਨ ਸਨ ਉਹ ਮਰਾਸੀ ਅਤੇ ਲੁਹਾਰ ਹੀ? ਲੁਹਾਰ ਹੀ ਸੀ। ਹੋਰ ਕੋਈ ਨਹੀਂ ਸੀ? ਨਾ ਹੋਰ ਮਤਲਬ ਮੁਸਲਮਾਨ ਨਹੀਂ ਰਹਿੰਦੇ ਲਾਟੀ ਸੀ ਸਾਰੇ ਸਰਦਾਰ ਸੀ। ਅੱਛਾ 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 ਸਾਰੇ ਲਾਟੀ। ਠੀਕ ਹੈ ਠੀਕ ਹੈ ਅਤੇ ਮੁਸਲਮਾਨਾਂ ਦੇ ਲੁਹਾਰ ਦੇ ਉਹਨਾਂ ਦੇ ਮੁੰਡੇ ਵੀ ਹਨ ਜਿਹੜੇ ਤੁਹਾਡੇ ਨਾਲ ਖੇਡਦੇ ਸੀ? ਨਹੀਂ ਲੁਹਾਰ ਤਾਂ ਮਤਲਬ ਇਹੋ ਕੰਮ ਕਰਦੇ ਖੇਡਣ ਜੋਗੇ ਤਾਂ ਕਿੱਥੇ ਮਤਲਬ। ਤੁਹਾਡਾ ਜਿਹੜਾ 36 GB ਹੈ GB ਹੈ ਉੱਥੇ ਗੁਰਦੁਆਰਾ ਵੀ ਸੀ? ਹਾਂਜੀ ਗੁਰਦੁਆਰਾ ਸੀਗਾ। ਵੱਡਾ ਸੀ? ਠੀਕ ਸੀਗਾ ਪਿੰਡਾਂ 'ਚ ਜਿਵੇਂ ਹੁੰਦਾ। ਤੁਸੀਂ ਆਪਣਾ ਮਕਾਨ ਜਿਹੜਾ ਤੁਸੀਂ ਤੁਹਾਡਾ ਬਣਿਆ ਹੋਇਆ ਸੀ ਉਹ ਪੱਕਾ ਸੀ ਕੱਚਾ ਸੀ? ਉਹ ਅੱਧਾ ਪੱਕਾ ਅੱਧਾ ਕੱਚਾ ਸੀਗਾ। ਅੱਛਾ ਅੱਛਾ ਯਾਦ ਹੈ ਤੁਹਾਨੂੰ ਉਹ ਪੂਰਾ? ਮਤਲਬ ਜਿਹੜੀ ਸੀ ਨਾ ਘਰ ਦੇ ਉਹ ਕਰਕੇ ਖਾਲੀ ਮੈਦਾਨ ਸੀਗਾ। ਹਾਂਜੀ ਸਾਹਮਣੇ ਇੱਕ ਕੰਧ ਜੀ ਸੀ ਕੱਚੀ ਜੀ ਅਤੇ ਸਾਹਮਣੇ ਸਾਡੇ ਬਾਗ ਸੀ ਮਤਲਬ ਉਹ 'ਚ ਅੰਬ ਲਾਏ ਹੋਏ ਸੀਗੇ। ਅੱਛਾ ਅੱਛਾ ਉਹ ਛੋਟੀ ਜਿਹੀ ਯਾਦ ਹੈਗੀ ਵੀ ਅੰਬ ਉੱਥੇ ਹੈਗੇ ਸੀਗੇ। ਅੱਛਾ ਅੱਛਾ ਅਤੇ ਉਹ ਜਿਹੜਾ ਤੁਹਾਡਾ ਮਕਾਨ ਸੀ ਉਹ ਤੁਹਾਡੇ ਬਾਊ ਜੀ ਦੇ ਨਾਂ ਤੋਂ ਮਸ਼ਹੂਰ ਸੀ ਕਿ ਤੁਹਾਡੇ ਦਾਦਾ ਜੀ ਦੇ ਨਾਂ ਤੋਂ ਮਸ਼ਹੂਰ ਸੀ? ਨਹੀਂ ਉਹ ਮਸ਼ਹੂਰ ਸੀਗਾ ਸੂਬੇਦਾਰਾਂ ਦਾ ਮਕਾਨ। ਉਹ ਤੁਹਾਡੇ ਦਾਦਾ ਜੀ ਤੁਹਾਡੇ ਸੂਬੇਦਾਰ? ਪੜਦਾਦਾ। ਪੜਦਾਦਾ ਹਾਂਜੀ। ਅਤੇ ਜਿਹੜੇ ਆਲੇ ਦੁਆਲੇ ਜਿਹੜੇ ਮਕਾਨ ਸਨ ਉਹ ਕਿੰਨਾ ਦੇ ਸਨ? ਉਹ ਵੀ ਸਰਦਾਰਾਂ ਦੇ ਮਤਲਬ ਜਿਹੜੇ ਮਿਲਟਰੀ ਸੀਗੇ ਉਹਨਾਂ ਦੇ ਮਕਾਨ ਸੀਗੇ। ਉਹ ਵੀ ਨਾਂ ਯਾਦ ਹੈ ਕਿ ਕਿਸੇ ਦਾ? ਆਹੋ ਕੁੰਦਨ ਸਿੰਘ, ਕੁੰਦਨ ਸਿੰਘ ਹਾਂਜੀ, ਬਚਿੱਤਰ ਸਿੰਘ ਅਤੇ ਜਿਹੜਾ ਸਰਦਾਰ ਕੁੰਦਨ ਸਿੰਘ ਸੀਗਾ ਬਾਪੂ ਜੀ ਉਹਨਾਂ ਨੂੰ ਆਨਰੇਰੀ ਮਜਿਸਟਰੇਟੀ ਦੇ ਆਰਡਰ ਸੀਗੇ। ਆਨਰੇਰੀ ਮਜਿਸਟਰੇਟ ਮਤਲਬ ਜਿਹੜਾ ਜ਼ਿਆਦਾ ਜਿਹਨੂੰ ਜ਼ਿਆਦਾ ਜ਼ਮੀਨ ਸੀ ਉਹਨੇ ਟਾਂਗਾ ਰੱਖਿਆ ਹੋਇਆ ਸੀਗਾ। ਅੱਛਾ ਉਹ ਟਾਂਗੇ 'ਤੇ ਸ਼ਹਿਰ ਆਉਂਦਾ ਸੀ ਸਾਡੇ। ਹਾਂ ਸਾਡੇ ਪਿੰਡ 'ਚ ਦੋ ਟਾਂਗੇ ਸੀ, ਇੱਕ ਤਾਰਾ ਸਿੰਘ ਦਾ ਇੱਕ ਕੁੰਦਨ ਸਿੰਘ ਦਾ। ਛੱਤੀਆਂ ਦੋ ਸੀਗੀਆਂ, ਇੱਕ ਕੁੰਦਨ ਸਿੰਘ ਵਾਲੀ ਛੱਤੀ, ਇੱਕ ਤਾਰਾ ਸਿੰਘ ਵਾਲੀ ਛੱਤੀ। ਦੋ ਛੱਤੀਆਂ ਸਨ? ਦੋ ਛੱਤੀਆਂ। ਉਸ ਟਾਈਮ ਨੰਬਰਦਾਰ ਕੌਣ ਹੁੰਦਾ ਸੀ? ਨੰਬਰਦਾਰ ਸਾਡੇ ਪਿੰਡ ਦਾ ਤਾਂ ਮੇਰੇ ਖਿਆਲ ਤਾਰਾ ਸਿੰਘ ਹੀ ਹੁੰਦਾ ਸੀਗਾ। ਆਬਾਦੀ ਕਿੰਨੀ ਸੀ ਉੱਥੇ ਤੁਹਾਡੇ 36 GB ਦੀ? ਸਾਡੇ 15 ਘਰ ਸੀਗੇ ਜਿਹੜੇ ਸਰਦਾਰਾਂ ਪਿੰਛੰਡੀਆਂ ਦੇ, ਅਤੇ ਇੱਕ ਮਰਾਸੀਆਂ ਦਾ ਘਰ ਸੀ, ਇੱਕ ਲੁਹਾਰਾਂ ਦਾ। ਹਾਂਜੀ ਬਸ ਕਿੰਨੀ ਕੁ 15-17 ਘਰ ਕਿੰਨੀ ਆਬਾਦੀ ਹੋ ਸਕਦੀ ਆ। ਅਤੇ ਆਪਣੇ ਜਿਹੜੇ ਤਿਉਹਾਰ ਆਉਂਦੇ ਸੀ ਉਸ ਟਾਈਮ ਗੁਰੂ ਪਰਬ ਅਤੇ ਉਹ ਸਾਰੇ ਗੁਰਦੁਆਰੇ ਉੱਥੇ? ਹਾਂ ਸਾਰੇ। ਉਸ ਤਰ੍ਹਾਂ ਕਿਸ ਤਰ੍ਹਾਂ ਉਸ ਟਾਈਮ ਕਿਸ ਤਰ੍ਹਾਂ ਮਨਾਏ ਜਾਂਦੇ ਸੀ? ਇਸੇ ਤਰ੍ਹਾਂ ਹੁਣ ਲੰਗਰ ਕਰਕੇ ਅਤੇ ਸਾਰੇ? ਬਿਲਕੁਲ ਨਹੀਂ, ਸਾਰੀ ਲੰਗਰ ਦੀ ਪ੍ਰਥਾ ਸੀ ਸਾਰੀ ਸੰਬੰਧ ਵੇਲੇ। ਹਾਂਜੀ ਮਤਲਬ ਕਿਵੇਂ ਅੰਦਾਜ਼ਾ ਲੱਗਿਆ ਕਿ ਵੀ ਹੁਣ ਇੱਥੋਂ ਜਾਣਾ ਪੈਣਾ? ਜਾਂ ਬਜ਼ੁਰਗਾਂ ਨੇ ਕਦੇ ਸੋਚਿਆ ਵੀ ਸੀ ਕਿ ਜਾਣਾ ਵੀ ਪਏਗਾ ਕਿ ਨਹੀਂ? ਨਹੀਂ ਨਹੀਂ ਮਤਲਬ ਇਹ ਤਾਂ ਸੋਚਿਆ ਨਹੀਂ ਸੀਗਾ। ਜਿਹੜੇ ਸੰਪਲਾਈ ਸੀ ਇੱਧਰ ਆਪਣੇ ਰਿਸ਼ਤੇਦਾਰ
पार्टीशन तो पहले जाके कहते कहते सी भी हाँ सी आ जाओ जमीन बड़ी सस्ती आ मेम जमीन बहुत सस्ती बेचन रही आ पर लोग सोचते ही नहीं सके मतलब तुहाडे जिहड़े रिश्तेदार सी ओह इत्थे एम्पलॉई सी आसी आसी सी गए सरदार संपूर्ण सिंह संपूर्ण सिंह कालो संपूर्ण सिंह कालो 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 हाँ जी ओह कित्थों दे सन ओह बत्तर चक दे बत्तर चक दे सन हाँ जी सरगोधे च सरगोधे च जितने भी पिंडां दे नां सी ना ओह मोगिआं दे नां ते सी नहर ते जिहड़ा मोगा हुंदा ना भी 36 नंबर मोगा ते 36 जेबी हाँ जी इस तरह सन हाँ जी हाँ जी मतलब तुहाडे जिहड़े रिश्तेदार एम्पलॉई सन इत्थे सरदार संपूर्ण सिंह उन्होंने कहा भी हाँ जी थानेदार सीगे वो 47 तो पहले उन्होंने कहा वो पहले इत्थे सिपाही फिर हवलदार ते बदलते बुदलते रहे ते पार्टीशन वो जदों भी जाते सी पिंड हाँ जी कहते आ जाओ टाइम आ ते ये वंड तो पहला दी गल है वंड तो पहला दी गल तो हां किसी ने सोचा नहीं भी एवें होगा नहीं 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 सोचा वो जाके कहते सी बिल्कुल भी तुहानू आना पाएगा ते पहले तो कभी होया नहीं सी ज्यों दी सृष्टि बनी आ हाँ तो पेट वास्ते ते चले जाते फिर आ जाएंगे हाँ जी ते हुकूमत तब्दील हुई हैं मतलब जी अपनी प्रजा है वो कदे तब्दील हाँ जी हाँ जी फिर उतों तुसी किवें चले उत्थे पहलो मतलब रेस्ट हाउस नूं डाक बंगला कहिंदे सी ए 36 जेबी ए सी ना डाक बंगला वखरा सी वखरा नड़ वाला सीगा नड़ वाला नारण वाला नड़ नड़ वाला नड़ वाला वो किन्नी दूर सी वो 3-4 किलो मील ते होना मतलब जिहड़ा भी अफसर आउंदा सी ना उत्थे आउंदा सी उत्थे फिर एस पी ने कहा भी जो तक मुसलमान सी मोहम्मदन सी ना नहीं मैनू याद वो कह लगा जो तक असी ना कही ना तुसी चलना नहीं गा अजी डाक बंगले मीटिंग पिंडां दे जिहड़े सी ना आगू आदमी सदे ते उत्थे जिहड़े कई लोग सी ना उदों ज्ञानी करतार सिंह सीगा सिखों दा आगू अच्छा ज्ञानी करतार सिंह हाँ जी सर मास्टर तारा सिंह इस तरह ज्ञानी करतार सिंह जी साडे एरिए च मतलब ते एस पी नूं कहण लगे जदों तक ज्ञानी जी कहणगे उदों ही चलांगे ओह कहण लगा आप खुदा की मान तो हम पे भरोसा रखो ये मुसलमान कौन सी डाक बंगले दा जिहड़ा नहीं नहीं एस पी सीगा जिहड़ा डिस्ट्रिक्ट लैवल पर ਲੈਲਪੁਰ ਐਸ ਪੀ ਸੀਗਾ ਠੀਕ ਹੈ ਉਹਨੇ ਆ ਕੇ ਡਾਕ ਬੰਗਲੇ 'ਤੇ ਗਿਆ ਸਾਰੇ ਇਕੱਠੇ ਕਰ ਲਏ ਪਿੰਡਾਂ ਦੇ ਠੀਕ ਹੈ ਵੀ ਜਦੋਂ ਤੱਕ ਅਸੀਂ ਨਾ ਕਹੀਏ ਤੁਸੀਂ ਚੱਲਣਾ ਨਹੀਂ ਗਾ ਉਹ ਕਹਿਣ ਲੱਗੇ ਜੇ ਸਾਨੂੰ ਗਿਆਨੀ ਕਰਤਾਰ ਸਿੰਘ ਕਹੇਗਾ ਕਹਿੰਦਾ ਆਪ ਖੁਦਾ ਕੀ ਮਾਨ ਤੋ ਹਾਂਜੀ ਜਬ ਤੱਕ ਹਮ ਨਾ ਕਹੇ ਉਸਕਾ ਕਹਿਣਾ ਮਤ ਮਾਨੋ ਹਮਾਰਾ ਮਾਨੋ ਕਹਿਣ ਲੱਗਾ ਜਲੰਧਰ ਦਾ ਸੀ ਜ਼ਹੀਰੁਦੀਨ MLA ਜਲੰਧਰ ਦਾ ਉਹਦੇ ਲਾਗੇ ਖਲੋਤਾ ਸੀ ਕਹਿੰਦਾ ਜੀ ਇਹ ਮਾਰਾ ਰਿਸ਼ਤੇਦਾਰ ਹੈ ਜ਼ਹੀਰੁਦੀਨ ਇਸ ਕਾ ਜਲੰਧਰ ਮੇਂ ਸਾਰਾ ਹੀ ਕੁੰਬਾ ਖਤਮ ਹੋ ਗਿਆ ਇਹ ਇਕੱਲਾ ਹੈ ਆਇਆ ਹੁਆ ਹੈ ਮੇਰਾ ਰਿਸ਼ਤੇਦਾਰ ਹੈ ਤਾਂ ਫਿਰ ਵੀ ਆਪ ਖੁਦਾ ਕੀ ਮਾਨ ਤੋ ਫਿਰ ਵੀ ਆਪ ਸੋਚਦੇ ਆਪ ਮਾਰੀ ਮਾਨ ਤੋ ਹਾਂਜੀ ਤੋ ਉਸਕੇ ਕਹਿਣੇ ਪਰ ਮਤ ਚਲਨਾ ਜਬ ਹਮ ਕਹੇ ਹਾਂਜੀ ਤੋ ਉਹਨੇ ਸਾਰਿਆਂ ਨੂੰ ਅਗਾਹ ਕਰਤਾ ਪਹਿਲਾਂ ਵੀ ਜਦੋਂ ਮੈਂ ਕਹਿਆ ਤਾਂ ਨਿਕਲਣਾ ਹੈ ਹਾਂਜੀ ਫਿਰ ਉਸ ਤੋਂ ਬਾਅਦ ਫਿਰ ਜਦੋਂ ਮਤਲਬ ਲੈਲਪੁਰ ਕੈਂਪ ਲੱਗ ਗਿਆ ਹਾਂਜੀ ਫਿਰ ਜਦੋਂ ਉਹਨਾਂ ਨੇ ਕਿਹਾ ਉਦੋਂ ਗੱਡਿਆਂ ਗੁੱਡਿਆਂ 'ਤੇ ਹਾਂਜੀ ਆਪਣਾ ਸਮਾਨ ਕੂੰ ਸਾਰਾ ਬੰਨ ਆਹੋ ਬਈ ਜਿਹੜੇ ਲਿਆਏ ਘਰੋਂ ਉੱਥੋਂ ਹਾਂਜੀ ਉੱਥੋਂ ਪੁਰਾਣਾ ਕੀ ਕੁਛ ਨਹੀਂ ਲਿਆਂਦਾ ਕੁਛ ਨਹੀਂ ਲਿਆਂਦਾ ਹਾਂ ਉਦੋਂ ਜਿਹੜੇ ਬੱਚਾ ਸੀ ਨਾ ਮੇਰੀ ਮੁਰਗੀਆਂ ਸੀਗੀਆਂ ਅੱਛਾ ਇੱਕ ਦਾ ਨਾਂ ਸ਼ਾਂਤੀ ਸੀਗਾ ਮੁਰਗੀਆਂ ਦੇ ਨਾਂ ਰੱਖੇ ਹੋਏ ਰੱਖੇ ਸੀਗੇ ਅੱਛਾ ਮੈਂ ਕਿਹਾ ਮੈਂ ਸ਼ਾਂਤੀ ਨੂੰ ਜ਼ਰੂਰ ਖੜਨਾ ਤੇ ਉਹ ਫਾਦਰ ਕਹਿਣ ਉੱਲੂ ਦਾ ਪੱਠਾ ਇੱਥੇ ਜਾਣ ਦੀ ਪਈ ਆ ਇਹਨੂੰ ਸ਼ਾਂਤੀ ਦੀ ਪਈ ਆ ਉਹ ਬੱਚਿਆਂ ਨੂੰ ਆਹੋ ਆਹੋ ਹੁੰਦਾ ਹੁੰਦਾ ਹੁੰਦਾ
ਠੀਕ ਗੱਲ ਹੈ ਜੀ। ਤੇ ਫਿਰ ਸ਼ਾਂਤੀ ਨੂੰ ਲਿਆਏ ਕਿ ਨਹੀਂ ਲਿਆਏ? ਨਹੀਂ ਨਹੀਂ ਨਹੀਂ, ਸ਼ਾਂਤੀ ਨੂੰ ਕਿੱਥੇ ਲੈਣਾ ਸੀਗਾ। ਬਸ ਤਿੰਨ ਤਿੰਨ ਕੱਪੜੇ ਹੀ ਜਿਹੜੇ ਸੀ ਨਾ, ਹੋਰ ਗੱਡਿਆਂ 'ਤੇ ਵੀ ਕੋਈ ਬਿਸਤਰ ਵੀ ਰਾਤ ਉਸ, ਬਾਕੀ ਸਮਾਨ ਉੱਥੇ ਹੀ ਰਹਿ ਗਿਆ ਜੋ ਵੀ ਕੁਛ ਸੀਗਾ। ਫਿਰ ਉਸ ਤੋਂ ਬਾਅਦ ਤੁਸੀਂ ਲਾਇਲਪੁਰ ਆ ਗਏ? ਹਾਂਜੀ, ਲਾਇਲਪੁਰ। ਲਾਇਲਪੁਰ ਕੈਂਪ ਲੱਗਿਆ ਸੀ? ਹਾਂਜੀ। ਕਿਹੜੀ ਕਿਹੜੀ ਜਗ੍ਹਾ 'ਤੇ ਲੱਗਿਆ ਸੀ? ਪਤਾ ਨਹੀਂ, ਕੋਈ ਜਿਹੜਾ ਮੇਲੇ ਮੂਲੇ ਲੱਗਦੇ ਹੁੰਦੇ ਨਾ, ਪਸ਼ੂਆਂ ਪੁਸ਼ਾਂ ਦੇ ਮੇਲੇ, ਇਹਦੇ ਪਰਟੀਕੁਲਰ ਯਾਦ ਕੋ ਨਹੀਂ। ਘੰਟਾਘਰ ਤੁਸੀਂ ਦੇਖਿਆ ਚੌਕ? ਨਹੀਂ, ਮੈਂ ਤਾਂ ਹੁਣ ਜਦੋਂ ਫੈਸਲਾਬਾਦ ਮੈਚ ਹੁੰਦਾ ਨਾ, ਟੈਸਟ ਮੈਚ, ਉਦੋਂ ਦੇਖਦਾ ਹੁੰਦਾ, ਉਦੋਂ ਦਿਖਾਉਂਦੇ ਹੁੰਦੇ ਪਰਟੀਕੁਲਰ। ਘੰਟਾਘਰ ਬਾਜ਼ਾਰ ਵੀ ਵਿਖਾਉਂਦੇ ਹੁੰਦੇ ਨਾਨੇ ਦੀ, ਕਾਰਖਾਨਾ ਬਾਜ਼ਾਰ। ਹਾਂ, ਇੱਕ ਹੋਰ ਯਾਦ ਆ ਗਿਆ, ਕਾਰਖਾਨਾ ਬਾਜ਼ਾਰ ਹੈ ਘੰਟਾਘਰ ਚੌਕ 'ਤੇ ਦੁਕਾਨ ਹੁੰਦੀ। ਅੱਛਾ ਅੱਛਾ। ਉਹ ਬੜੀ ਪੁਰਾਣੀ ਦੁਕਾਨ ਹੁੰਦੀ ਸੀ, ਉਸ ਗਿਰਲੀਏ 'ਚ ਹੁੰਦਾ ਸੀ ਮੰਦਰ, ਉਹ ਹੁਣ ਬਣ ਗਈ ਮਸਜਿਦ। ਹਾਂਜੀ ਹਾਂਜੀ। ਅਤੇ ਉਹਦਾ ਨਾਂ ਹੀ ਅੱਜ ਵੀ ਹੈ ਮੰਦਰ ਮਸਜਿਦ, ਬਈ ਉਹ ਮੰਦਰ ਵਾਲੀ ਜਗ੍ਹਾ 'ਤੇ ਮਸਜਿਦ ਬਣੀ ਹੋਈ ਹੈਗੀ ਹੈ। ਫਿਰ ਉੱਥੇ ਕਿੰਨਾ ਟਾਈਮ ਰਹੇ ਤੁਸੀਂ ਲਾਇਲਪੁਰ? ਥੋੜ੍ਹੇ ਮਤਲਬ ਕੁਛ ਦਿਨ ਜਦੋਂ ਅਰੇਂਜਮੈਂਟ ਹੋ ਗਿਆ, ਫਿਰ ਆਪਣੇ ਗੱਡਿਆਂ 'ਤੇ ਜਿਹੜੀ ਲੇਡੀਜ਼ ਹੈ ਇਹ ਰੱਥਾਂ 'ਚ ਹੁੰਦੀਆਂ ਸੀਗੀਆਂ, ਅਤੇ ਜਿੱਥੇ ਸਾਡੇ ਨਾਲ ਗੋਰਖਾ ਮਿਲਟਰੀ ਸੀ ਜੀ। ਮਤਲਬ ਭਿੱਖੀ ਪਿੰਡ ਆਏ ਆ ਪਹੁੰਚੇ, ਸਾਡੇ ਬਾਪ ਦੇ ਨਾਨਕੇ ਸੀਗੇ, ਸਾਡੀ ਦਾਦੀ ਪਹਿਲੋਂ ਆਈ ਹੋਈ ਸੀ ਕੁਦਰਤੀ। ਕਿਹੜਾ ਪਿੰਡ? ਭਿੱਖੀ ਪਿੰਡ। ਭਿੱਖੀ ਪਿੰਡ, ਹਾਂਜੀ। ਅਤੇ ਉਹ ਰੋਜ਼ ਹੀ ਚਲੀ ਜਾਂਦੀ ਸੀ ਸਵੇਰੇ, ਹੁਣ ਆਉਂਦੇ ਆ ਹੁਣ ਆਉਂਦੇ ਆ, ਸ਼ਾਮ ਨੂੰ ਵਾਪਸ ਚਲੀ ਜਾਂਦੀ ਸੀ। ਅਤੇ ਉਹ ਤੋਂ ਫਿਰ ਭਿੱਖੀ ਪਿੰਡ ਆਏ ਆ, ਅਤੇ ਰਾਹ ਤਾਂ ਹੁਣ ਛੋਟੇ ਹੁੰਦੇ ਇੰਨਾ ਤਾਂ ਪਤਾ ਨਹੀਂ ਸੀ। ਇਹ ਆ ਵੀ ਜਿਹੜੀ ਦੋਵੇਂ ਪਾਸੇ ਨਾ ਕਈ ਜਗ੍ਹਾ 'ਤੇ ਲਾਸ਼ਾਂ ਹੁੰਦੀਆਂ ਸੀ, ਜਿਹਦਾ ਮਰਦਾ ਹੈ ਸੁੱਟ ਦਿੰਦੇ ਸੀ, ਫੁੱਲੀਆਂ ਜੀ ਲਾਸ਼ਾਂ ਬਹੁਤ ਜ਼ਿਆਦਾ। ਹਾਂਜੀ। ਫਿਰ ਰਾਤ ਨੂੰ ਜਿਹੜਾ ਗੱਡਿਆਂ 'ਤੇ ਚਲਦੇ ਆ ਰਹੇ ਸੀ? ਹਾਂਜੀ। ਕੋਈ ਗੱਡੀ 'ਤੇ ਨਹੀਂ, ਟ੍ਰੇਨ ਟਰੂਨ? ਨਾ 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 ਨਾ। ਹਾਂਜੀ। ਫਿਰ ਉਸ ਤੋਂ ਬਾਅਦ ਕਿੱਥੇ ਪਹੁੰਚੇ? ਭਿੱਖੀ ਪਿੰਡ ਦੇ ਬਾਅਦ ਅੰਮ੍ਰਿਤਸਰ ਚੜ੍ਹੇ। ਭਿੱਖੀ ਪਿੰਡ ਤੋਂ ਬਾਅਦ ਸਿੱਧਾ ਅੰਮ੍ਰਿਤਸਰ ਆਏ ਤੁਸੀਂ? ਪਰ ਅੰਮ੍ਰਿਤਸਰ ਗੱਡੀ ਲੈਣੀ ਸੀ ਨਾ ਲੁਧਿਆਣੇ ਦੀ, ਲੁਧਿਆਣਿਓਂ ਫਿਰ ਰਾਂਸੇਲੀ ਚੜ੍ਹੇ। ਮਤਲਬ ਵੈਸੇ ਤਾਂ ਲਾਇਲਪੁਰ ਵਾਲਿਆਂ ਨੂੰ, ਜੰਗ ਵਾਲਿਆਂ ਨੂੰ ਰੁੱਤ ਕਲਾਟ ਹੋਇਆ ਸੀ? ਨਹੀਂ ਨਹੀਂ, ਪਹਿਲਾਂ ਹੋਈ ਆ ਟੈਂਪਰੇਰੀ ਅਲਾਟਮੈਂਟ, ਠੀਕ ਹੈ ਨਾ। ਇਹ ਜਿਹੜੀ ਡਿਸਟ੍ਰੀਬਿਊਸ਼ਨ ਕੀਤੀ, ਸਭ ਤੋਂ ਅੱਛੀ ਜ਼ਮੀਨ ਲਾਇਲਪੁਰ ਦੀ ਸੀ, ਠੀਕ ਹੈ ਨਾ। ਜਿਹੜੀ ਸ਼ੇਖੂਪੁਰਾ ਸੀ ਉੱਥੇ ਧਾਨ ਲੱਗਦਾ, ਉਹ ਕਰਨਾਲ ਅਲਾਟ ਹੋਇਆ, ਠੀਕ ਹੈ ਨਾ। ਔਰ ਇਹ ਤੁਸੀਂ ਦੇਖੋ ਜਿਹੜੇ ਝੰਗ ਦੇ ਜਿਹੜੇ ਪੰਜਾਬੀ ਸੀ ਨਾ, ਇਹ ਲੜਾਕੇ ਬਹੁਤ ਸੀਗੇ, ਇਸ ਕਰਕੇ ਇਹਨਾਂ ਨੂੰ ਰੋਹਤਕ ਵਾੜਿਆ। ਇਹ ਜੱਟ ਮਤਲਬ ਟੱਕਰ ਦੇ ਆਦਮੀ, ਹਾਂ, ਜਿੱਥੇ ਆਪਣੇ ਇੱਥੇ ਪੰਜਾਬੀ ਆ, ਇਹ ਤੁਹਾਡੇ ਲੀਨੀਅੰਟ ਵਿਊ ਦੇ ਨੇ, ਇਹ ਜਿਹੜੇ ਉਹ ਜਿਹੜੇ ਕਸੂਰ ਨੂੰ ਪਹਿਲਾਂ ਮਾਰਦੇ ਆ ਝੰਗ ਵਾਲੇ, ਝਾਂਗੀ। ਹਾਂਜੀ, ਅੱਜ ਵੀ ਮਸ਼ਹੂਰ ਨੇ। ਹਾਂ, ਅੱਜ ਮਸ਼ਹੂਰ ਨੇ ਬਈ ਰੋਹਤਕ ਵਾਲੇ ਜਿਹੜੇ ਉੱਥੇ ਜਾ ਵਸੇ ਨੇ ਨਾ। ਹਾਂਜੀ, ਉੱਥੇ ਵਾਲੇ ਕਹਿੰਦੇ ਨੇ ਵੀ ਰੋਹਤਕੀ ਲੜਾਕੇ ਨੇ, ਰੋਹਤਕੀ। ਹਾਂਜੀ, ਦੇਖੋ ਉਹਨਾਂ ਦਾ ਦਿਮਾਗ, ਇਹ ਝੰਗ ਵਾਲਿਆਂ ਦਾ ਲਾਟ ਹੀ ਰੋਹਤਕ ਕੀਤਾ, ਇਹ ਮਤਲਬ ਦੱਬਦੇ ਨਹੀਂ ਕਿਸੇ ਕੋਲ। ਮਤਲਬ ਤੁਹਾਡਾ ਹਾਂਸੀ ਆਉਣ ਦਾ ਜਿਹੜਾ ਉਹ ਸੀ ਸਮਾਂ, ਉਹ ਇਸ ਵਾਸਤੇ ਸੀ ਕਿ ਤੁਹਾਡੇ ਰਿਸ਼ਤੇਦਾਰ ਜਿਹੜੀ ਸਰਦਾਰ ਸੰਪੂਰਨ ਸੀ ਸੰਨ 47 ਦਾ, ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜੇ ਇਹਨਾਂ ਦੇ ਫੁੱਫੜ ਜੀ ਕਹਿ ਰਹੇ ਨੇ ਸਰਦਾਰ ਸੰਪੂਰਨ ਸਿੰਘ ਜੀ, ਉਹ ਹਾਂਸੀ ਦੇ 47 ਦੇ ਟਾਈਮ SHO ਸਨ। ਹਾਂਜੀ ਹਾਂਜੀ ਹਾਂਜੀ, ਜਿਤਨੇ ਵੀ ਬੰਦੇ ਦੱਸਿਆ ਵੀ ਹਾਂਸੀ ਵਿੱਚ SHO 47 'ਚ ਉਹ ਆਏ ਸੀ ਸਰਦਾਰ ਸੰਪੂਰਨ ਸਿੰਘ। ਹਾਂਜੀ, ਸਰਦਾਰ ਸੰਪੂਰਨ ਸਿੰਘ ਤੁਸੀਂ ਤੁਹਾਡੇ ਫੁੱਫਾ ਜੀ ਹੋਏ? ਹਾਂਜੀ। ਉਹਨਾਂ ਦੇ ਕਾਰਨ ਤੁਸੀਂ ਇੱਥੇ ਆਏ? ਆਉਣਾ ਤਾਂ ਹੈ ਸੀ ਨਾ, ਮਤਲਬ ਆਦਮੀ ਇੱਕ ਮੁਲਾਜ਼ਮ ਆਦਮੀ ਆ, ਉਹ ਕਹਿ ਰਿਹਾ ਔਰ ਠੀਕ ਪੋਸਟ 'ਤੇ ਆ, ਤਾਂ ਫਿਰ ਹਾਂਜੀ ਫਿਰ ਮਤਲਬ ਕਿਤੇ ਤਾਂ ਸਹਾਰਾ ਲੱਭਣਾ ਸੀ ਨਾ। ਹਾਂ ਹਾਂ ਹਾਂ, ਬਿਲਕੁਲ। ਹਾਂਜੀ, ਇੱਥੇ ਆ ਗਏ। ਫਿਰ ਤੁਹਾਨੂੰ ਜ਼ਮੀਨਾਂ ਵੀ ਉੱਥੋਂ ਵਾਲੀ ਇੱਥੇ ਅਲਾਟ ਹੋ ਗਈ? ਨਾ, ਸਾਨੂੰ ਜਿਹੜਾ ਲਾਇਲਪੁਰ ਨੂੰ ਸਰਸਾ ਮਿਲਿਆ, ਪਹਿਲੋਂ ਅਲਾਟ ਹੋਈ ਸੀ ਹਾਜ਼ਮਪੁਰ ਟੈਂਪਰੇਰੀ। ਅੱਛਾ। ਅਤੇ ਹਾਜ਼ਮਪੁਰ ਤੋਂ ਵੀ ਬੜੇ ਸਾਰੇ ਮੁਸਲਮਾਨ ਗਏ ਸੀ ਨਾ? ਹਾਂਜੀ ਹਾਂਜੀ, ਰਾਂਗੜ ਕਹਿੰਦੇ ਉਹਨੂੰ, ਰਾਂਗੜ। ਪਹਿਲੋਂ ਤਾਂ ਜਿਹੜਾ ਸੀ ਜਮਾਲਪੁਰ ਟੈਂਪਰੇਰੀ, ਸਾਰੇ ਸਿੱਖਾਂ ਨੂੰ ਅਲਾਟ ਹੋਈ ਆ। ਅੱਛਾ। ਫਿਰ ਇਹਨਾਂ ਨੂੰ
ਮਤਲਬ ਆਪਣੇ ਆਪਣੇ ਜਿਸ ਤਰ੍ਹਾਂ ਸ਼ੇਖੂਪੁਰ ਦੇ ਸੀ ਉਹਨਾਂ ਨੂੰ ਕਰਨਾਲ ਦੇ ਦਿੱਤੀ ਅਤੇ ਜਲੈਲਪੁਰ ਵਾਲੇ ਸਰਸੇ ਦੇ ਦਿੱਤੀ ਹਾਂਜੀ ਇਸ ਤਰ੍ਹਾਂ ਦਾ ਟੂਰਨਾਮੈਂਟ ਹੋਈ ਹੈ ਤੁਸੀਂ ਹਾਂਸੀ ਪਹੁੰਚ ਗਏ ਹਾਂਜੀ ਹਾਂਸੀ ਜਦੋਂ ਆਏ ਕਿਉਂਕਿ ਸਰਦਾਰ ਸੰਪੂਰਨ ਸਿੰਘ ਤੇ ਇੱਥੋਂ ਦੇ ਮਤਲਬ ਉਸ ਟਾਈਮ ਜਿਹੜਾ ਥਾਣੇਦਾਰ ਹੁੰਦਾ ਸੀ ਉਹ ਸ਼ਹਿਰ ਦਾ ਮਾਲਕ ਹੀ ਹੁੰਦਾ ਮਾਲਕ ਹੁੰਦਾ ਸੀਗਾ ਉਸ ਟਾਈਮ ਸ਼ਹਿਰ ਦਾ ਹਾਂਸੀ ਸ਼ਹਿਰ ਦਾ ਮਤਲਬ ਮਸ਼ਹੂਰ ਆਦਮੀ ਕਿਹੜਾ ਸੀ ਮਸ਼ਹੂਰ ਆਦਮੀ ਤੇ ਅਮੋਲਕ ਸਿੰਘ ਜੈਨ ਅਮੋਲਕ ਸਿੰਘ ਜੈਨ ਹਾਂਜੀ ਬਲਵੰਤ ਸਿੰਘ ਮੁਸਲਮਾਨਾਂ ਦਾ ਮੁਸਲਮਾਨ ਦਾ ਜਿਹੜਾ ਸੀਗਾ ਮਿਰਜ਼ਾ ਗਫਾਰ ਬੇਗ ਹਾਂ ਉਹਦਾ ਨਾਮ ਹੈ ਪੂਰਾ ਮਿਰਜ਼ਾ ਜ਼ੁਲਫਾਰ ਅਲੀ ਬੇਗ ਅਲੀ ਬੇਗ ਅੱਛਾ ਗੁੰਡਿਆਂ 'ਚ ਹੁੰਦਾ ਸੀ ਲਾਜਪਤ ਗੁੱਜਰ ਜਿੱਥੇ ਪ੍ਰਵੀਨ ਇਲਾਵਾਦੀ ਦਾ ਦਾਦਾ ਰਹਿੰਦਾ ਸੀ ਬਾਬਾ ਕਾਨ ਚੰਦ ਬੈਠਕ 'ਚ ਉਹ ਲਾਜਪਤ ਗੁੱਜਰ ਸੀ ਬਦਮਾਸ਼ ਮਾਰਤਾ ਸੀ ਇੱਥੇ ਕਈਆਂ ਨੇ ਬਾਬਾ ਕਾਨ ਸਿੰਘ ਦੇ ਬਾਰੇ ਦੱਸਿਆ ਕਾਨ ਸਿੰਘ ਇਲਾਵਾਦੀ ਹਾਂਜੀ ਕਾਨ ਸਿੰਘ ਇਲਾਵਾਦੀ ਦੇ ਬੇਟੇ ਬਲਦੇਵ ਇਲਾਵਾਦੀ ਦਾ ਵੀ ਮੈਂਟੂ ਲਿਆ ਤੁਸੀਂ ਚੈਨਲ 'ਤੇ ਦੇਖੋਗੇ ਸੁਖਦੇਵ ਇੱਕ ਸਾਡਾ ਮਾਸਟਰ ਵਿਦਿਆਧਰ ਸਾਨੂੰ ਗਾਂਧੀ ਸਕੂਲ ਪੜ੍ਹਾ ਬਾਬਾ ਜੈਦੇਵ ਬਾਬਾ ਜੈਦੇਵ ਪ੍ਰਵੀਨ ਦਾ ਬਾਪ ਤੁਹਾਨੂੰ ਕਦੇ ਲੱਗਿਆ ਕਿ ਮੈਨੂੰ ਆਪਣਾ ਘਰ ਦੇਖ ਕੇ ਆਉਣਾ ਚਾਹੀਦਾ ਬਈ ਜੀ ਕੀਤਾ ਕਦੇ ਘਰ ਦੇਖਣ ਦਾ ਹਾਂ ਪਾਸਪੋਰਟ ਵੀ ਬਣਵਾਇਆ ਸੀ ਫਿਰ ਗਏ ਜਾ ਨਹੀਂ ਸਕੇ ਹਿੰਮਤ ਨਹੀਂ ਕੀਤੀ ਮੈਂ ਜਾ ਨਹੀਂ ਸਕੇ ਅਸਲ ਕੰਪੈਨੀਅਨ ਹੋਵੇ ਨਾ ਹਾਂਜੀ ਗੱਲ ਔਰ ਦੂਸਰੀ ਗੱਲ ਆ ਕੋਈ ਨਹੀਂ ਹੁਣ ਇਹਦੇ ਰਾਹੀਂ ਤੁਹਾਡੇ ਵੀਡੀਓ ਨੂੰ ਦੇਖਣਗੇ ਉੱਥੋਂ ਦੇ ਲੋਕ ਤੁਹਾਡੇ ਮਕਾਨ ਦਾ ਫੋਟੋ ਜ਼ਰੂਰ ਆਏ ਹਾਂਜੀ ਹਾਂਜੀ ਅਤੇ ਸਾਡੇ ਰਿਸ਼ਤੇਦਾਰ ਆਪਣੇ ਪਿੰਡਾਂ ਜਾਂਦੇ ਰਹੇ ਨੇ ਹਾਂਜੀ ਅੱਛਾ ਉੱਥੇ ਦੇਖਣ ਆਪਣੇ ਘਰ ਦੇਖਣ ਜੋ ਵੀ ਕੁਛ ਆ ਜਿਹੜੇ ਜਿਸ ਤਰ੍ਹਾਂ ਕਈ ਪੁਰਾਣੇ ਮੁਸਲਮਾਨ ਸੀਗੇ ਅਤੇ ਉਹ ਬੜੇ ਚਾਅ ਨਾਲ ਮਿਲਦੇ ਉਹ ਤੇਰਾ ਨਾਂ ਫਲਾਣਾ ਤਾਂ ਨਹੀਂ ਗਾ ਜੇ ਛੋਟੇ ਹੁੰਦੇ ਦਾ ਨਾਂ ਹੁੰਦਾ ਗੁੱਡੂ ਹੁੰਦਾ ਫਲਾਣਾ ਹੁੰਦਾ ਮਤਲਬ ਆਹੋ ਜਿਹਾ ਬੜੇ ਖੁਸ਼ ਹੁੰਦੇ ਸੀ ਇੰਨੀ ਸਨ 55 'ਚ ਪਹਿਲੀ ਦਫ਼ਾ ਬਾਰਡਰ ਖੁੱਲ੍ਹਿਆ ਸੀਗਾ ਹਾਂਜੀ 55 'ਚ ਕਦੋਂ ਅਤੇ ਲੋਕ ਸਾਈਕਲਾਂ 'ਤੇ ਗਏ ਸੀ ਲੋਕ